ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਪ੍ਰੀਤ ਆ ਅਤੇ ਤੁਸੀਂ ਆਪਾਂ ਨੇ ਪਹਿਲਾਂ ਵੀਡੀਓ ਦੇਖੀਆਂ ਸੀਗੀਆਂ। ਉਹ ਪਹਿਲਾਂ ਆਪਣੀ ਸਪੀਕਿੰਗ ਅਤੇ ਫਿਰ ਉਸ ਤੋਂ ਬਾਅਦ ਵਰਡਸ 'ਤੇ ਆਪਣੀ ਵੀਡੀਓ ਆਈ। ਹੁਣ ਮੈਂ ਵੀਡੀਓ ਲੈ ਕੇ ਆਇਆ ਸਪੈਸ਼ਲੀ। ਇਹ ਵੀਡੀਓ ਹੈਗੀ ਰਾਈਟਿੰਗ ਮੋਡਿਊਲ ਬਾਰੇ। ਇਹ ਸਪੈਸ਼ਲੀ ਵੀਡੀਓ ਉਹਨਾਂ ਸਟੂਡੈਂਟਸ ਲਈ ਹੈ ਜਿਨ੍ਹਾਂ ਦੇ ਸਕੋਰ 5.5 ਤੋਂ ਜਾਂ 5 ਜਾਂ 5.5 'ਤੇ ਖੜ੍ਹੇ ਆ। ਉਸ ਤੋਂ ਬਾਅਦ ਇੰਪਰੂਵਮੈਂਟ ਨਹੀਂ ਹੁੰਦੀ ਪਏਗੀ। ਅਤੇ ਇਹ ਸਪੀਕਿੰਗ ਦੇ ਰਾਈਟਿੰਗ ਲਈ ਬਹੁਤ ਸਾਰੀਆਂ ਟਿਪਸ ਆ ਵੀ ਆਪਾਂ ਉਹਨਾਂ ਵਿੱਚੋਂ ਜਿਹੜੀਆਂ ਕੁਝ ਮੇਨ 'ਤੇ ਗੱਲ ਕਰਾਂਗੇ। ਇੱਕ ਜਿਵੇਂ ਬਹੁਤ ਸਾਰੇ ਸਟੂਡੈਂਟ ਵੋਕੈਬਲਰੀ 'ਤੇ ਬਹੁਤ ਵਰਕ ਕਰਦੇ ਆ, ਪਰ ਜਿਹੜੀ ਰਾਈਟਿੰਗ ਦੀ ਵੋਕੈਬਲਰੀ ਹੈ ਇਹ ਵੈਰੀ ਕਰਦੀ ਹੈ। ਇਹ ਆਪਣੇ ਟਾਸਕ 'ਤੇ ਡਿਪੈਂਡ ਕਰਦੀ ਵੀ ਆਪਾਂ ਕਿੱਦਾਂ ਦਾ ਟਾਸਕ ਆਉਂਦਾ ਵਾ, ਉਹਦੇ ਅਕੋਰਡਿੰਗ ਆਪਾਂ ਨੂੰ ਵੋਕੈਬਲਰੀ ਆਉਣੀ ਚਾਹੀਦੀ ਹੈ। ਅਤੇ ਇਹ ਇੱਕ ਥੋੜ੍ਹਾ ਡਿਫੀਕਲਟ ਕੰਮ ਆ ਵੀ ਆਪਾਂ ਵੋਕੈਬਲਰੀ ਬਹੁਤੀ ਜ਼ਿਆਦਾ ਨਹੀਂ ਕਰ ਸਕਦੇ ਗੇ। ਅਤੇ ਬਟ ਹੁਣ ਆਪਾਂ ਬਟ ਇਹਦੇ ਵਿੱਚ ਕੁਝ ਫਿਕਸ ਪੈਟਰਨ ਹੁੰਦੇ ਆ, ਜਿਵੇਂ ਫਿਕਸ ਨਹੀਂ ਕਹਿ ਸਕਦੇ, ਮੀਨਸ ਵੀ ਆਪਣੇ ਲਈ ਕੁਝ ਇੱਕ ਸਟਾਈਲ ਹੁੰਦਾ ਵਾ ਇੱਕ ਆਪਣੇ ਕੋਲ ਰਾਈਟਿੰਗ ਦਾ, ਵੀ ਜਿਹਦੇ ਬੇਸ 'ਤੇ ਆਪਾਂ ਇੱਕ ਰਾਈਟਿੰਗ ਨੂੰ ਵਧੀਆ 6 ਤੋਂ 6.5 ਤੱਕ ਵੀ ਇੰਪਰੂਵ ਕਰ ਸਕਦੇ ਹਾਂ। ਅਤੇ ਉਹਨਾਂ ਵਿੱਚੋਂ ਇੱਕ ਸਟਰਕਚਰ ਆ। ਅਤੇ ਹੁਣ ਆਪਾਂ ਜਿਹੜਾ ਸਟਰਕਚਰ 'ਤੇ ਗੱਲ ਕਰਾਂਗੇ ਹੈਗਾ ਵੈਦਰ। ਤੁਸੀਂ ਦੇਖਿਆ ਪੜ੍ਹ ਰਹੇ ਹੋਗੇ ਵੈਦਰ ਔਰ ਡੈਸ਼। ਹੁਣ ਇਹਦਾ ਮੀਨਿੰਗ ਕੀ ਹੈ? ਵੈਦਰ ਦਾ ਮੀਨਿੰਗ ਹੁੰਦਾ ਕੀ, ਅਤੇ ਜਿਹੜਾ ਔਰ ਇਹਦਾ ਮੀਨਿੰਗ ਹੁੰਦਾ ਕੇ। ਵੀ ਜਿਵੇਂ ਫੋਰ ਐਗਜ਼ਾਮਪਲ ਵੀ ਕੋਈ ਚੀਜ਼ ਕੀ, ਉਸ ਤੋਂ ਬਾਅਦ ਹੁੰਦਾ ਕੇ। ਮੋਸਟਲੀ ਇਹਦੇ ਨਾਲ ਨੋਟ ਲੱਗਦਾ ਵਾ, ਪਰ ਇਹ ਡਿਪੈਂਡ ਵੀ ਕਰਦਾ ਵੀ ਜਿਹੜੀ ਆਪਣੀ ਸੈਕਿੰਡ ਨੋਸ਼ਨ ਆ ਉਹਦੇ 'ਤੇ ਲੱਗਦਾ ਵਾ। ਜਿਵੇਂ ਇਹ ਜਿਹੜਾ ਸਟਰਕਚਰ ਮੇਸਟਲੀ ਯੂਜ਼ ਕਰਨਾ ਆਪਾਂ ਜਿੱਥੇ ਆਪਾਂ ਆਪਣੇ ਕੋਲ ਦੋ ਵਿਊਜ਼ ਆ। ਹੁਣ ਤੁਹਾਨੂੰ ਮੈਂ ਐਗਜ਼ਾਮਪਲ ਦਿਖਾਉਣਾ ਵਾ, ਅਤੇ ਉਸ ਤੋਂ ਬਾਅਦ ਆਪਾਂ ਉਹਨੂੰ ਰੀਫਰੇਜ਼ ਕਰਾਂਗੇ ਇੱਕ ਸਿੰਪਲ ਲੈਂਗੁਏਜ ਵਿੱਚ। ਉਸ ਤੋਂ ਬਾਅਦ ਆਪਾਂ ਰੀਫਰੇਜ਼ ਕਰਾਂਗੇ ਉਹਨੂੰ ਇੱਕ ਵੈਦਰ ਦਾ ਸਟਰਕਚਰ ਯੂਜ਼ ਕਰਕੇ। ਤੁਸੀਂ ਐਗਜ਼ਾਮਪਲ ਤੁਹਾਨੂੰ ਇਹ ਆਪਣਾ ਐਸੇ ਆ। ਸਮ ਪੀਪਲ ਥਿੰਕ ਡੈਟ, ਕੁਝ ਲੋਕ ਸੋਚਦੇ ਆ, ਟੀਨੇਜਰ ਸ਼ੁੱਡ ਬੀ ਰਿਕਵਾਇਰਡ, ਵੀ ਟੀਨੇਜਰਸ ਨੂੰ ਚਾਹੀਦਾ ਵਾ, ਕੀ ਚਾਹੀਦਾ ਵਾ, ਟੂ ਡੂ ਅਨਪੇਡ ਕਮਿਊਨਿਟੀ ਵਰਕ ਇਨ ਦੇਅਰ ਫਰੀ ਟਾਈਮ। ਜਿਹੜੇ ਆਪਣਾ ਸਿੰਪਲ ਜਿਹਾ ਇੱਕ ਐਸੇ ਆ, ਇਹ ਆਪਣੀ ਸਟੇਟਮੈਂਟ ਕੀ ਆ ਵੀ ਜਿਹੜੇ ਟੀਨੇਜਰ ਆ ਉਹਨਾਂ ਨੂੰ ਚਾਹੀਦਾ ਕਿ ਉਹ ਅਨਪੇਡ ਕਮਿਊਨਿਟੀ ਵਰਕ ਕਰਨ, ਮੀਨਸ ਕਿ ਬਿਨਾਂ ਪੈਸੇ ਲਏ ਤੋਂ ਇੱਕ ਵਲੰਟੀਅਰ ਦੇ ਤੌਰ 'ਤੇ ਇੱਕ ਫਰੀ ਕੰਮ ਕਰਨ। ਤੁਸੀਂ ਇਸ ਗੱਲ ਨਾਲ ਕਿਸ ਹੱਦ ਤੱਕ ਐਗਰੀ ਕਰਦੇ ਹੋ? ਅਤੇ ਜਿਵੇਂ ਆਪਾਂ ਨੂੰ ਮੋਸਟਲੀ ਸੈਂਟਰਸ ਵਿੱਚ ਕਿਹਾ ਜਾਂਦਾ ਵਾ ਵੀ ਆਪਾਂ ਉਸ ਨੂੰ ਰੀਫਰੇਜ਼ਿੰਗ ਕਰਨਾ। ਰੀਫਰੇਜ਼ਿੰਗ ਮੀਨ ਕੀ? ਉਹਦੇ ਵਰਡ ਚੇਂਜ ਕਰਨੇ। ਤਾਂ ਜਿਹੜੇ ਮੋਸਟ ਸਟੂਡੈਂਟ, ਮੈਂ ਤੁਹਾਨੂੰ ਐਗਜ਼ਾਮਪਲ ਦਿਖਾਉਣਾ ਵਾ, ਆਪਾਂ ਇਹਨੂੰ ਰੀਫਰੇਜ਼ ਕਰਾਂਗੇ ਵੱਧ ਤੋਂ ਵੱਧ ਇਸ ਤਰੀਕੇ ਨਾਲ ਵੀ ਇਨ ਦਿਸ ਕੰਟੈਂਪਰੇਰੀ ਈਰਾ ਮੀਨਸ ਵੀ ਅੱਜ ਕੱਲ੍ਹ ਦੇ ਸਮੇਂ ਵਿੱਚ ਇਟ ਇਜ਼ ਬਿਲੀਵਡ ਬਾਏ ਮੈਨੀ ਪੀਪਲ। ਕਈ ਜਿਹੜੇ ਸਟੂਡੈਂਟਸ ਆ ਉਹ ਵਧੀਆ ਹੁੰਦੇ, ਉਹ ਗ੍ਰਾਮਰ ਵਿੱਚ ਪੈਸਿਵ ਯੂਜ਼ ਕਰ ਲੈਂਦੇ ਆ। ਇਟ ਇਜ਼ ਬਿਲੀਵਡ ਬਾਏ ਮੈਨੀ ਪੀਪਲ, ਲੋਕਾਂ ਦੁਆਰਾ ਬਿਲੀਵ ਕੀਤਾ ਜਾਂਦਾ ਵਾ, ਡੈਟ ਯੰਗ ਪੀਪਲ ਮਸਟ ਟੇਕ ਪਾਰਟ, ਵੀ ਉਹਨਾਂ ਨੂੰ ਉਹਦੇ ਲਿਖਿਆ ਸ਼ੁੱਡ, ਇਹਦੇ ਆਪਾਂ ਨੂੰ ਰਿਪਲੇਸ ਕਰਤਾ ਮਸਟ। ਉਧਰ ਆਪਾਂ ਇਹਨੂੰ ਮਸਟ ਰਿਪਲੇਸ ਕਰ ਦੋ, ਬਾਅਦ ਲਿਖਿਆ ਟੇਕ ਪਾਰਟ ਇਨ ਵਲੰਟਰੀ, ਉਹਦੇ ਲਿਖਿਆ ਸੀ ਅਨਪੇਡ, ਇਹਦੇ ਲਿਖਤਾ ਵਲੰਟਰੀ ਵਰਕ ਫॉर द ਬੈਨੀਫਿਟ ਆਫ ਸੋਸਾਇਟੀ, ਵੀ ਸੋਸਾਇਟੀ ਦੇ ਬੈਨੀਫਿਟ ਲਈ। ਆਈ ਆਲਸੋ ਐਗਰੀ ਵਿਦ ਦਿਸ ਨੋਸ਼ਨ, ਮੈਂ ਇਸ ਗੱਲ ਨਾਲ ਬਹੁਤ ਹੱਦ ਤੱਕ ਮੈਂ ਇਸ ਗੱਲ ਨਾਲ ਸਹਿਮਤ ਹਾਂ। ਆਈ ਐਗਰੀ ਵਿਦ ਦਿਸ ਨੋਸ਼ਨ ਟੂ ਲਾਰਜ ਐਕਸਟੈਂਟ, ਵੀ ਮੈਂ ਕਾਫੀ ਹੱਦ ਤੱਕ ਇਸ ਨਾਲ ਮੈਂ ਸਹਿਮਤ ਹਾਂ। ਹੁਣ ਤੁਸੀਂ ਇੱਕ ਇਹ ਦੇਖੋ ਵੀ ਆਪਾਂ ਇਹਨੂੰ ਰੀਫਰੇਜ਼ਿੰਗ ਕੀਤੀ ਹੈ। ਤੁਸੀਂ ਆਹ ਸਟੇਟਮੈਂਟ ਪੜ੍ਹੋ ਅਤੇ ਉਸ ਤੋਂ ਬਾਅਦ ਫਿਰ ਆਹ ਵਾਲੀ ਸਟੇਟਮੈਂਟ ਪੜ੍ਹਿਓ, ਵੀ ਉਹ 'ਚ ਸਿਰਫ ਆਪਾਂ ਵਰਡਸ ਚੇਂਜ ਕੀਤੇ ਆ। ਅਤੇ ਹੁਣ ਆਪਣੀ ਵਾਰੀ ਆ ਵੀ ਤੁਹਾਨੂੰ ਮੈਂ ਵੈਦਰ ਸਟਰਕਚਰ ਦੱਸਾਂ ਵੀ ਉਹਨੂੰ ਕਿਵੇਂ ਯੂਜ਼ ਕਰਨਾ ਵਾ, ਅਤੇ ਉਹਦੀ ਕੀ ਯੂਜ਼ਸ ਆ, ਅਤੇ ਉਹਨੂੰ ਕਿਸ ਤਰੀਕੇ ਨਾਲ ਯੂਜ਼ ਕਰਨਾ। ਤੁਸੀਂ ਫਿਰ ਉਹਦਾ ਡਿਫਰੈਂਸ ਕਰਕੇ ਦੱਸਿਓ ਵੀ ਕਿਹੜੀ ਚੀਜ਼, ਕਿਹੜੀ ਸਟੇਟਮੈਂਟ ਜ਼ਿਆਦਾ ਬੈਟਰ ਹੈ। ਓਕੇ, ਤੁਸੀਂ ਹੁਣ ਦੇਖਿਓ ਆਪਣੀ ਸੈਕਿੰਡ ਐਗਜ਼ਾਮਪਲ। ਓਕੇ, ਆਹ ਆਪਣੀ ਵੈਦਰ ਨਾਲ ਯੂਜ਼ ਕੀਤੀ ਹੋਈ ਸਟੇਟਮੈਂਟ ਆ। ਦੇਰ ਇਜ਼ ਅ ਹਾਈਲੀ ਸੈਂਸਿਟਿਵ ਕੰਸਰਨ ਅਮੰਗ ਪੀਪਲ। ਤੁਸੀਂ ਇਸ ਜਿਹੜੀ ਮੈਂ ਇਹਨੂੰ ਹਾਈਲਾਈਟ ਕਰ ਦੇਣਾ, ਤੁਸੀਂ ਇਸ ਨੋਸ਼ਨ, ਇਸ ਜਿਹੜੀ ਲਾਈਨ ਆ ਇਹਨੂੰ ਭਾਵੇਂ ਤੁਸੀਂ ਕਿਸੇ ਵੀ ਐਸੇ ਵਿੱਚ ਲਿਖ ਸਕਦੇ ਹੋ ਵੀ ਦੇਰ ਇਜ਼ ਅ ਹਾਈਲੀ ਸੈਂਸਿਟਿਵ ਕੰਸਰਨ ਅਮੰਗ ਪੀਪਲ, ਵੀ ਇੱਥੇ ਇੱਕ ਲੋਕਾਂ ਵਿਚਕਾਰ, ਕੰਸਰਨ ਮੀਨਸ ਕਿ ਮੁੱਦਾ, ਕੋਈ ਚੀਜ਼ ਵੀ ਇੱਕ ਇਸ਼ੂ, ਠੀਕ ਹੈ। ਹਾਈਲੀ ਸੈਂਸਿਟਿਵ ਵੀ ਬਹੁਤ ਜ਼ਿਆਦਾ, ਵੀ ਜਿਹਦੇ ਸੈਂਸਿਟਿਵ, ਵੀ ਜਿੱਥੇ ਬਹੁਤ ਜ਼ਿਆਦਾ ਗੱਲਬਾਤ ਹੁੰਦੀ ਹੋਵੇ, ਵੀ ਅਮੰਗ ਪੀਪਲ ਲੋਕਾਂ ਵਿਚਕਾਰ ਇੱਕ ਬਹੁਤ ਜ਼ਿਆਦਾ ਇੱਕ ਭਖਿਆ ਹੋਇਆ ਮੁੱਦਾ ਵਾ। ਕੀ ਹੁਣ ਇੱਥੇ ਵੈਦਰ ਦਾ ਤੁਸੀਂ ਆਪਾਂ ਯੂਜ਼ ਕੀਤਾ ਵਾ, ਅਤੇ ਇਹ ਵੈਦਰ ਦਾ ਮੀਨਿੰਗ ਹੁੰਦਾ ਇੱਥੇ ਕੀ, ਵੀ ਉਹ ਕੀ ਉਹਨਾਂ ਨੂੰ, ਠੀਕ ਹੈ ਜੀ। ਜਿਵੇਂ ਇੱਥੇ ਵੀ ਲੋਕਾਂ ਵਿਚਕਾਰ ਇਸ਼ੂ ਆ ਕੀ ਯੰਗਸਟਰਸ, ਜਿਹੜੇ ਯੰਗਸਟਰਸ ਆ ਉਹ ਸ਼ੁੱਡ ਇਨਰੋਲ, ਉਹਦਾ ਟੇਕ ਲਿਖਿਆ ਸੀਗਾ, ਇਨਰੋਲ ਨੂੰ ਇੱਥੇ ਆਪਾਂ ਨੂੰ ਇਨਰੋਲ ਕਰ ਸਕਦੇ, ਜਾਂ ਆਪਾਂ ਸਿੰਪਲ ਲੈਂਗੁਏਜ ਵਿੱਚ ਜੇ ਤੁਸੀਂ ਉਧਰ ਸਮਝਣਾ ਵਾ, ਯੰਗਸਟਰ ਸ਼ੁੱਡ ਟੇਕ ਪਾਰਟ ਇਨ ਵਲੰਟਰੀ ਵਰਕ ਇਨ ਦੇਅਰ ਲੇਜ਼ਰ ਟਾਈਮ, ਠੀਕ ਹੈ ਜੀ। ਕਿ ਵੀ ਜਿਹੜੇ ਯੰਗ ਪੀਪਲ ਆ ਉਹਨਾਂ ਨੂੰ ਉਹਨਾਂ ਦੇ ਜਿਹੜਾ ਲੇਜ਼ਰ ਟਾਈਮ ਆ ਉਹਦੇ ਵਿੱਚ ਵਲੰਟਰੀ ਵਰਕ ਕਰਨਾ ਚਾਹੀਦਾ। ਹੁਣ ਇੱਥੇ ਲਾਇਆ ਆਪਾਂ ਔਰ, ਇਹਦਾ ਮੀਨਿੰਗ ਕੀ ਆ? ਇਹਦਾ ਮੀਨਿੰਗ ਹੈ ਇੱਥੇ ਕੇ, ਠੀਕ ਹੈ ਜੀ, ਕਿ ਨਹੀਂ। ਹੁਣ ਨੋਟ, ਉਸ ਤੋਂ ਬਾਅਦ ਆਪਾਂ ਜਿਹੜੀ ਦੂਸਰੀ ਸਟੇਟਮੈਂਟ ਆ ਉਹ ਲਿਖਣ ਦੀ ਲੋੜ ਨਹੀਂ, ਆਪਾਂ ਜਸਟ ਨੋਟ ਔਰ ਨੋਟ ਲਾ ਕੇ ਉਸ ਤੋਂ ਮੀਨਿੰਗ ਆਪਾਂ ਪੂਰਾ ਹੀ ਸੈਂਟੈਂਸ ਨਾਲ ਕੱਢ ਸਕਦੇ ਹਾਂ। ਜਿਵੇਂ ਹੁਣ ਇਹਦੇ ਪੂਰੀ ਸੈਂਟੈਂਸ ਦਾ ਮੀਨਿੰਗ ਕੀ ਬਣ ਗਿਆ, ਵੀ ਇੱਥੇ ਬਹੁਤ ਇੱਕ ਵੱਡਾ ਕੰਸਰਨ ਆ ਲੋਕਾਂ ਵਿਚਕਾਰ। ਕੀ ਕੰਸਰਨ ਆ? ਇੱਕ ਇਸ਼ੂ ਆ ਵੀ ਜਿਹੜੇ ਵੈਦਰ, ਜਿਹੜੇ ਯੰਗ ਪੀਪਲ ਸ਼ੁੱਡ ਇਨਰੋਲ ਇਨ ਵਲੰਟਰੀ ਵਰਕ
ਔਰ ਨੋਟ, ਵੀ ਉਹਨਾਂ ਨੂੰ ਆ ਜਿਹੜਾ ਵਲੰਟਰੀ ਵਰਕ ਵਿੱਚ ਪਾਰਟਿਸਿਪੇਟ, ਅਨਰੋਲ ਮੀਨਸ ਪਾਰਟਿਸਿਪੇਟ, ਵੀ ਪਾਰਟਿਸਿਪੇਟ ਕਰਨਾ ਚਾਹੀਦਾ ਕਿ ਨਹੀਂ। ਠੀਕ ਹੈ, ਦੋ ਵਿਊ ਹੋ ਗਏ, ਮੈਨੂੰ ਉਹਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਕਿ ਨਹੀਂ। ਠੀਕ ਹੈ, ਤੁਸੀਂ ਮੀਨਸ ਆਪਾਂ ਨੂੰ ਜਾਂ ਕਹਿ ਸਕਦੇ ਵੀ ਜਾਂ ਨਹੀਂ। ਉਸ ਤੋਂ ਬਾਅਦ ਉੱਥੇ ਲਿਖਿਆ ਸੀ ਆਪਾਂ ਆਈ ਐਗਰੀ ਵਿਦ ਦਿਸ ਨੋਸ਼ਨ ਟੂ ਲਾਰਜ ਐਕਸਟੈਂਟ, ਆਪਾਂ ਇੱਕ ਸਿੰਪਲ ਲੈਂਗੁਏਜ ਲਿਖੀ ਸੀਗੀ। ਬਟ ਆਪਾਂ ਜਿਹੜੀ ਥੀਸਿਸ ਆ, ਵੀ ਜਦੋਂ ਆਪਾਂ ਵੈਦਰ ਲਾਤਾ ਵਾ, ਉਦੋਂ ਬਾਅਦ ਥੀਸਿਸ ਆਪਾਂ ਨੂੰ ਤੁਹਾਨੂੰ, ਤੁਸੀਂ ਇੱਕ ਬੈਟਰ ਆ ਵੀ ਤੁਸੀਂ ਇੱਕ ਸਟਰਕਚਰ ਦੱਸੋ, ਤੁਸੀਂ ਦੱਸ ਸਕਦੇ ਹੋ ਵੀ ਮੈਂ ਫਾਰਮਰ ਨਾਲ ਐਗਰੀ ਕਰਦਾ ਜਾਂ ਮੈਂ ਉਹਨਾਂ ਡਿਸਐਗਰੀ ਕਰਦਾ ਵਾ। ਬਟ ਉਹ ਫਿਰ ਇੱਕ ਸਿੰਪਲ ਲੈਂਗੁਏਜ ਆ, ਤੁਸੀਂ ਦੇਖੋ ਆਪਣੇ ਦੋ ਸਟਰਕਚਰ ਲੱਗਦੇ, ਇੱਕ ਵੈਦਰ ਲੱਗ ਗਿਆ, ਉਸ ਤੋਂ ਬਾਅਦ ਤੁਸੀਂ ਆਲਦੋ ਜਾਂ ਹਾਓ ਐਵਰ ਕੋਈ ਵੀ ਜਿਹੜਾ ਆਪਣਾ ਕੰਟਰਾਸਟ ਵਾਲਾ ਸਟਰਕਚਰ ਆ ਉਹ ਲਾਉਣਾ ਵਾ। ਜਿਵੇਂ ਮੈਂ ਇੱਥੇ ਆਲਦੋ ਨਾਲ ਲਿਖਿਆ ਵਾ, ਆਲਦੋ ਦਿਸ ਅਪਰੋਚ, ਵੀ ਦਿਸ ਅਪਰੋਚ ਮੀਨਸ ਕੀ, ਵੀ ਜਿਹੜਾ ਇਹ ਟ੍ਰੈਂਡ ਆ, ਵੀ ਜਿਹੜਾ ਇਹ ਕੰਮ ਕਰਨ ਦਾ ਤਰੀਕਾ, ਮੀਨਸ ਕਿ ਵੀ ਜਦੋਂ ਵਿਹਲੇ ਟਾਈਮ 'ਚ ਕੰਮ ਕਰਨਗੇ। ਦਿਸ ਅਪਰੋਚ ਹੈਜ਼ ਸਮ ਡਰਾਬੈਕਸ, ਵੀ ਇਹਦੇ ਆਪਾਂ ਜਦੋਂ ਫੋਰ ਐਗਜ਼ਾਮਪਲ ਮੰਨ ਲਓ ਵੀ ਤੁਸੀਂ ਆਪਾਂ 70-30 ਹੋਵੇ, 30% ਆਪਾਂ ਲਿਖਣਾ ਵੀ ਨਹੀਂ ਕਰਨਾ ਚਾਹੀਦਾ, ਤੇ 70% ਲਿਖਣਾ ਵੀ ਹਾਂ ਕਰਨਾ ਚਾਹੀਦਾ ਵਾ। ਤੇ ਉੱਥੇ ਲਿਖਾਂਗੇ ਫਿਰ ਆਪਾਂ ਵੀ ਆਲਦੋ ਦਿਸ ਅਪਰੋਚ ਹੈਜ਼ ਸਮ ਡਰਾਬੈਕਸ, ਵੀ ਇਹਦੇ ਕੋਈ ਡਰਾਬੈਕਸ ਵੀ ਹੈਗੇ ਆ। ਜੈਟ, ਹੁਣ ਤੁਸੀਂ ਇੱਥੇ ਕੋਮਾ ਲਾਇਆ ਵਾ, ਤੇ ਇਹ ਧਿਆਨ ਰੱਖਣਾ ਤੁਸੀਂ ਕੋਮਾ ਇੱਥੇ ਹੀ ਲਾਉਣਾ ਵਾ। ਇਹ ਜਦੋਂ ਆਪਾਂ ਆਲਦੋ ਲਿਖਿਆ, ਉਸ ਤੋਂ ਬਾਅਦ ਜਦੋਂ ਆਪਾਂ ਬਟ ਲਿਖਾਂਗੇ, ਬਟ ਦੀ ਜਗ੍ਹਾ ਤੇ ਇੱਥੇ, ਜੈਟ ਦੀ ਜਗ੍ਹਾ ਤੇ ਇੱਥੇ ਕੋਮਾ ਲੱਗਦਾ ਵਾ। ਠੀਕ ਹੈ ਜੀ, ਤੇ ਇਹ ਕੋਮਾ ਮਿਸ ਨਹੀਂ ਕਰਨਾਗਾ। ਜੈਟ ਇਨ ਮਾਈ ਪਰਸਪੈਕਟਿਵ ਮੀਨਸ ਕੀ, ਵੀ ਮੇਰਾ ਵਿਊ, ਮੇਰਾ ਓਪੀਨੀਅਨ, ਫਿਰ ਕੋਮਾ, ਕਿਉਂਕਿ ਇੱਥੇ ਆਪਾਂ ਮਾਈ ਪਰਸਪੈਕਟਿਵ ਦਿੱਤਾ, ਆਪਣਾ ਮੇਰਾ ਜਿਹੜਾ ਓਪੀਨੀਅਨ ਆ ਉਹਨੂੰ ਹਾਈਲਾਈਟ ਕਰਨਾ ਵਾ। ਠੀਕ ਹੈ ਜੀ, ਇਨ ਮਾਈ ਪਰਸਪੈਕਟਿਵ ਦਿਸ ਲੀਡਸ, ਦਿਸ ਮੀਨਸ ਕਿ ਵੀ ਜਿਹੜਾ ਇਹ ਟ੍ਰੈਂਡ ਆ, ਠੀਕ ਹੈ, ਦ ਅਪਰੋਚ ਨੂੰ ਆਪਾਂ ਇਟ ਵੀ ਲਿਖ ਸਕਦੇ, ਉਹਦਾ ਨਾਮ ਵੀ ਲਿਖ ਸਕਦੇ ਆ, ਵਲੰਟਰਿੰਗ ਲਿਖ ਸਕਦੇ ਆ ਇੱਥੇ, ਵਲੰਟਰਿੰਗ ਜਾਂ ਦਿਸ ਲੀਡਸ ਟੂ ਮੋਰ ਬੈਨੀਫਿਟਸ, ਵੀ ਇਹਦੇ ਜਿਹੜੇ ਬੈਨੀਫਿਟਸ ਆ ਉਹ ਬਹੁਤ ਜ਼ਿਆਦਾ ਵਾ। ਠੀਕ ਹੈ ਜੀ, ਹੁਣ ਤੁਸੀਂ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਇਹਦੇ ਵਿੱਚ ਵੀ ਡਿਫਰੈਂਸ ਕੀ ਹੈ ਇਸ ਸਟੇਟਮੈਂਟ ਵਿੱਚ, ਵੀ ਤੁਸੀਂ ਇੱਕ ਸਿੰਪਲ ਲੈਂਗੁਏਜ ਸਟੇਟਮੈਂਟ ਲਿਖੀ ਸੀਗੀ, ਤੇ ਹੁਣ ਆਪਾਂ ਥੋੜੀ ਜਿਹੀ ਉਹਨੂੰ ਵੀ ਮੋਲਡ ਕਰਕੇ ਉਹਨੂੰ ਇੱਕ ਵਧੀਆ ਲੈਂਗੁਏਜ ਵਿੱਚ ਲਿਖਿਆ ਵਾ। ਤੇ ਇਹਨਾਂ ਦੋਨਾਂ ਵਿੱਚ ਤੁਸੀਂ ਦੇਖਿਓ, ਮੈਂ ਇੱਕ ਮਿੰਟ ਮੈਂ ਕਰਦਾ। ਤੁਸੀਂ ਦੇਖੋ, ਇੱਕ ਸਟੇਟਮੈਂਟ ਆ ਵਾ, ਇਨ ਦਿਸ ਕੰਟੈਂਪਰੇਰੀ ਈਰਾ, ਠੀਕ ਹੈ ਜੀ, ਵੀ ਉਹ ਲੋਕਾਂ ਦੁਆਰਾ ਬਲੀਵ ਕੀਤਾ ਜਾਂਦਾ ਵਾ ਵੀ ਮੈਨੀ ਯੰਗ ਪੀਪਲ ਮਸਟ ਟੇਕ ਪਾਰਟ, ਇਹ ਸਿੰਪਲ ਲੈਂਗੁਏਜ ਸੀਗੀ। ਤੇ ਹੁਣ ਤੁਸੀਂ ਦੇਖੋ ਆਪਾਂ ਨੂੰ ਵੈਦਰ ਦੇ ਸਟਰਕਚਰ ਨਾਲ ਮੋਲਡ ਕੀਤਾ ਵਾ, ਤੇ ਦੇਖੋ ਕਿੰਨਾ ਇਹ 'ਚ ਡਿਫਰੈਂਸ ਤੁਸੀਂ ਆਪਣੇ ਆਪ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਮੈਂ ਹੋਰ ਇੱਥੇ ਕੋਈ ਐਗਜ਼ਾਮਪਲਸ ਦੇ ਦਿੰਦਾ ਵਾ ਵੈਦਰ ਤੇ ਨੋਟ ਦੀਆਂ, ਵੀ ਜਿਵੇਂ ਇਹ ਦੋ ਤਰੀਕੇ ਨਾਲ ਬਣਦਾ ਵਾ, ਜਾਂ ਤਾਂ ਬਣਦਾ ਵੀ ਸ਼ੁੱਡ 'ਚ, ਵੀ ਉਹਨੂੰ ਕੋਈ ਕੰਮ ਕਰਨਾ ਚਾਹੀਦਾ ਜਾਂ ਨਹੀਂ। ਹੋਰ ਵੀ ਬਹੁਤ ਤਰੀਕੇ, ਬਟ ਜਿਹੜੇ ਮੇਨ ਦੋ ਆਪਾਂ ਰਾਈਟਿੰਗ ਟਾਸਕ ਯੂਜ਼ ਕਰਨੇ, ਵੀ ਜਿਵੇਂ ਲੋਕਾਂ ਨੂੰ ਆਹ ਕੰਮ ਕਰਨਾ ਚਾਹੀਦਾ ਜਾਂ ਨਹੀਂ, ਜਾਂ ਵੀ ਇਹ ਉਹਨਾਂ ਵਾਸਤੇ ਬੈਨੀਫੀਸ਼ੀਅਲ ਹੈਗਾ ਜਾਂ ਨਹੀਂ। ਜਿਵੇਂ ਆਪਣੀ ਐਗਜ਼ਾਮਪਲ ਆ ਵੀ ਵੈਦਰ ਐਕਸਰਸਾਈਜ਼, ਜਿਵੇਂ ਕੁਝ ਕਹਿ ਰਹੇ ਵੀ ਐਕਸਰਸਾਈਜ਼ ਕਰਨੀ ਚਾਹੀਦੀ ਹੈ ਜਾਂ ਨਹੀਂ, ਵੀ ਜਾਂ ਤਾਂ ਲਿਖ ਸਕਦੇ ਵੀ ਵੈਦਰ ਡੂਇੰਗ ਐਕਸਰਸਾਈਜ਼, ਜਾਂ ਕੱਲੇ ਐਕਸਰਸਾਈਜ਼ ਇਜ਼ ਬੈਨੀਫੀਸ਼ੀਅਲ ਔਰ ਨੋਟ, ਵੀ ਕਿਹੜੀ ਐਕਸਰਸਾਈਜ਼ ਬੈਨੀਫੀਸ਼ੀਅਲ ਆ ਜਾਂ ਨਹੀਂ। ਜਾਂ ਲਿਖ ਸਕਦੇ ਆ ਵੈਦਰ ਪੀਪਲ ਸ਼ੁੱਡ ਡੂ ਐਕਸਰਸਾਈਜ਼ ਔਰ ਨੋਟ, ਵੀ ਲੋਕਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ ਜਾਂ ਨਹੀਂ। ਤੇ ਸੈਕਿੰਡ ਐਗਜ਼ਾਮਪਲ ਆ ਗਈ ਆਪਣੀ ਵੈਦਰ ਈਟਿੰਗ ਜੰਕ ਫੂਡ ਇਜ਼ ਬੈਨੀਫੀਸ਼ੀਅਲ, ਵੀ ਕੀ ਈਟਿੰਗ ਜੰਕ ਫੂਡ ਖਾਣਾ ਵਾ ਉਹ ਬੈਨੀਫੀਸ਼ੀਅਲ ਹੈਗਾ ਕਿ ਨਹੀਂ। ਠੀਕ ਹੈ ਜੀ, ਜਾਂ ਕੀ ਲੋਕ ਵੈਦਰ ਪੀਪਲ ਸ਼ੁੱਡ ਈਟ ਜੰਕ ਫੂਡ ਔਰ ਨੋਟ, ਵੀ ਲੋਕਾਂ ਨੂੰ ਜੰਕ ਫੂਡ ਖਾਣਾ ਚਾਹੀਦਾ ਕਿ ਨਹੀਂ। ਤੇ ਲਾਸਟ ਤੇ ਇਦਾਂ ਦੀ ਕੋਈ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅਸੀਂ ਹੋਰ ਇਦਾਂ ਦੀ ਵੀਡੀਓਜ਼ ਲੈ ਕੇ ਆਵਾਂਗੇ। ਥੈਂਕ ਯੂ ਜੀ।